ਮੰਦਰ ਬਾਬਾ ਲਾਲ ਦਿਆਲ ਕਰਮੋ ਡਿਓੜੀ ਵਿਖੇ ਅੱਜ ਵਿਸਾਖੀ ਦੇ ਮੇਲੇ ਤੇ ਨਵੀਂ ਫਸਲ ਦੀ ਕਣਕ ਦੇ ਆਟੇ ਦਾ ਚੂਰਮਾ ਬਣਾ ਕੇ ਰਾਮ ਦਰਬਾਰ ਅਤੇ ਬਾਬਾ ਲਾਲ ਜੀ ਨੂੰ 101 ਕਿਲੋ ਆਟੇ ਦੇ ਚੂਰਮੇ ਦਾ ਭੋਗ ਲਗਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਭਗਤਾਂ ਨੇ ਗੱਦੀ ਨਸ਼ੀਨ ਮਹੰਤ ਅਨੰਦ ਦਾਸ ਜੀ ਨੂੰ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਵਿਸ਼ਾਲ ਭੰਡਾਰਾ ਲਗਾਇਆ ਗਿਆ ਅਤੇ ਭਗਤਾਂ ਵਿੱਚ ਆਟੇ ਦੇ ਚੂਰਮੇ ਦਾ ਪ੍ਰਸ਼ਾਦ ਵਰਤਾਇਆ ਗਿਆ। ਇਸ ਮੌਕੇ ਤੇ ਮਹੰਤ ਅਨੰਦ ਦਾਸ ਜੀ ਨੇ ਗੱਲਬਾਤ ਕਰਦੇ ਦੱਸਿਆ ਕਿ ਪ੍ਰਾਚੀਨ ਪਰੰਪਰਾ ਅਨੁਸਾਰ ਅੱਜ ਮੰਦਿਰ ਬਾਬਾ ਲਾਲ ਦਿਆਲ ਵਿੱਚ ਕਣਕ ਦੇ ਆਟੇ ਦਾ 101 ਕਿਲੋ ਚੂਰਮਾ ਬਣਾ ਕੇ ਰਾਮ ਦਰਬਾਰ ਅਤੇ ਬਾਬਾ ਲਾਲ ਦਿਆਲ ਜੀ ਨੂੰ ਭੋਗ ਲਗਾ ਕੇ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ ਹੈ। ਆਜ ਕਾ ਇਹ ਜੋ ਉਤਸਵ ਹੈ, ਵਿਸਾਖੀ ਕਾ ਉਤਸਵ, ਇਹ ਪੂਰੇ ਪੰਜਾਬ ਮੇਂ ਬੜੇ ਹਰਸੋ ਉਲਾਸ ਸੇ ਮਨਾਇਆ ਜਾਤਾ ਹੈ। ਆਜ ਕੇ ਦਿਨ ਨਈ ਫਸਲ ਜੋ ਹੋਤੀ ਹੈ ਉਸਕਾ ਭੋਗ, ਜਿਸ ਤਰ੍ਹਾਂ ਕਣਕ ਹੈ ਇਸਕਾ ਭੋਗ ਜੋ ਹੈ ਆਟੇ ਕਾ ਚੂਰਮਾ ਬਣਾ ਕਰਕੇ 101 ਕਿਲੋ ਕਾ ਬਾਬਾ ਲਾਲ ਦਿਆਲ ਜੀ ਮਹਾਰਾਜ ਕੋ ਲਗਾਇਆ ਜਾਤਾ ਹੈ। ਆਜ ਕੇ ਦਿਨ ਜਿਨਕੇ ਜੋ ਵੀ ਗੁਰੂ ਪੀਰੋਂ ਕੋ ਮਾਨਤੇ ਹੈ, ਸਭੀ ਜਗ੍ਹਾ ਜਾ ਕੇ ਕਿਸਾਨ ਲੋਕ ਔਰ ਵੀ ਲੋਕ ਜਿਨਕੇ ਦੇਵੀ ਦੇਵਤਾ ਹੈ, ਆਪਣੇ ਦੇਵੀ ਦੇਵਤਾਓਂ ਕੋ ਇਹ ਨਈ ਫਸਲ ਕੇ ਆਟੇ ਕਾ ਭੋਗ ਲਗਾਤੇ ਹੈ। ਕੋਈ ਕਣਕ ਦੇ ਕੇ ਆਤਾ ਹੈ, ਕੋਈ ਉਸਕਾ ਹਲ ਕੜਾਹ ਬਣਾ ਕੇ ਚੜਾਤਾ ਹੈ, ਕੋਈ ਪੰਜੀਰੀ ਬਣਾ ਕੇ ਚੜਾਤਾ ਹੈ। ਆਜ ਕੇ ਦਿਨ ਬਾਬਾ ਲਾਲ ਦਿਆਲ ਜੀ ਮਹਾਰਾਜ ਕੋ 101 ਕਿਲੋ ਆਟੇ ਕੀ ਪੰਜੀਰੀ ਕਾ ਭੋਗ ਲਗਾਤੇ, ਇਸਮੇਂ ਡਰਾਈ ਫਰੂਟ ਵਗੈਰਾ ਡਾਲਾ ਜਾਤਾ ਹੈ।